ਤਰਨਤਾਰਨ ਚ ਸ਼ਾਇਦ ਹੀ ਕੋਈ ਅਜਿਹਾ ਦਿਨ ਚੜਿਆ ਹੋਵੇਗਾ ਜਿਸ ਦਿਨ ਸ਼ਹਿਰ ਵਿੱਚ ਚੋਰੀ, ਡਕੈਤੀ ਜਾਂ ਕੋਈ ਹੋਰ ਵਾਰਦਾਤ ਨਾ ਹੋਈ ਹੋਵੇ, ਪਰ ਫੇਰ ਵੀ ਇੱਥੋਂ ਦੀ ਪੁਲਿਸ ਘੁੰਮ ਕਰਨ ਦੀ ਨੀਂਦ ਸੋ ਰਹੀ ਹੈ, ਜਿਸ ਦੇ ਤਹਿਤ ਤਰਨਤਾਰਨ ਚ 15 ਦਿਨਾਂ ਵਿੱਚ ਹੀ ਬੈਂਕ ਡਕੈਤੀ ਦੀਆਂ 2 ਘਟਨਾਵਾਂ ਸਾਹਮਣੇ ਆ ਗਈਆਂ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਤਰਨਤਾਰਨ ਦੇ ਨਜ਼ਦੀਕੀ ਪਿੰਡ ਕੁਰਕਵਿੰਡ ਵਿਖੇ 3 ਨਕਾਬਪੋਸ਼ ਵਿਅਕਤੀਆਂ ਨੇ ਬੈਂਕ ਵਿੱਚੋਂ 6 ਲੱਖ ਰੁਪਏ ਦਾ ਨਕਦੀ ਅਤੇ ਬੈਂਕ ਮੈਨੇਜਰ ਦਾ ਮੋਬਾਈਲ ਖੋਲ੍ਹਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਕਸਿਸ ਬੈਂਕ ਦੇ ਮੈਨੇਜਰ ਨੇ ਦੱਸਿਆ ਕਿ ਬੈਂਕ ਵਿੱਚ ਸਿਕਿਉਰਿਟੀ ਗਾਰਡ ਸਮੇਤ 5 ਅਧਿਕਾਰੀ ਕੰਮ ਕਰਦੇ ਹਨ ਅਤੇ 3 ਨਕਾਬਪੋਸ਼ ਵਿਅਕਤੀ ਆਏ ਜਿਨ੍ਹਾਂ ਨੇ ਬੈਂਕ ਦੇ ਦਰਵਾਜ਼ੇ ਦਾ ਸ਼ੀਸ਼ਾ ਬੇਸਬਾਲ ਮਾਰ ਕੇ ਤੋੜਿਆ। ਜਦੋਂ ਕਿ ਬੈਂਕ ਦੇ ਸਿਕਿਉਰਿਟੀ ਗਾਰਡ ਨੇ ਲੁਟੇਰਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਲੁਟੇਰਿਆਂ ਨੇ ਬੇਖੌਫ ਹੋ ਕੇ ਉਹਨਾਂ ਦੇ ਉੱਪਰ ਫਾਇਰ ਕਰਨੇ ਸ਼ੁਰੂ ਕਰ ਦਿੱਤੇ। 3 ਲੁਟੇਰੇ ਆਏ ਬਾਹਰ ਮੋਟਰਸਾਈਕਲ ਤੋਂ ਧਰਨਾ ਯਾਰ, ਤੇ ਮੈਨੂੰ ਸ਼ੱਕ ਪੈ ਗਿਆ, ਮੂੰਹ ਬੱਧੇ ਇਹਨਾਂ ਨੇ, ਤੇ 12 ਬੋਰ ਦੀ ਕੋਲ 12 ਬੋਰ 'ਤੇ ਇੱਕ ਵੱਡਾ ਵੇਖਿਆ ਮੈਂ ਬੈਠ ਜਿਹਾ ਨਾ, ਉਹ ਅਤੇ ਮੈਂ ਬੂਹਾ ਧੱਕਿਆ ਵਾ ਆਪਣੇ ਲੋਕ ਆਉਂਦਿਆਂ, ਅਤੇ ਉਹਨਾਂ ਆਉਂਦਿਆਂ ਹਰ ਬੂਹੇ ਮਾਰਿਆ, ਨਾਲ ਫਾਇਰ ਕਰਤਾ, ਮੈਂ ਪਛਾਣ ਭੱਜਾਂ ਦੇ ਪਿੱਛੇ ਮੇਰੇ ਭੱਜ ਗਿਆ, ਅਗਲੇ ਮੇਰੇ ਪਿੱਛੇ ਫਾਇਰ ਕੀਤਾ ਨਾ, ਅਤੇ ਮੈਂ ਸ਼ਹਿਰ 'ਤੇ ਆੜਤੇ ਹੋ ਗਿਆ। ਬਾਅਦ 'ਚ ਕਹੀ ਯਾਰ ਕੈਸ਼ ਨੂੰ ਪਏ ਅਤੇ ਕੈਸ਼ ਚੁੱਕ ਕੇ ਲੈ ਗਏ, ਇੱਕ ਜਣਾ ਆ ਕੇ ਮੈਨੂੰ ਇੱਥੇ ਰੋਕ ਲਿਆ ਉਹਨਾਂ ਨੇ, ਕੋਈ ਨਿਕਲ ਦਿੱਤਾ, ਗਾਰਡ ਇੱਕੋ ਹੀ ਖਾਲੀ ਹੱਥ, ਉਹਨਾਂ ਇੱਕ ਬਾਹਰ ਚਲਾਈ ਹੈ ਅਤੇ ਜੋ ਇੱਕ ਇੱਥੇ ਆ ਚਲਾਈ ਆ ਅੰਦਰ, ਮੇਰੇ ਪਿੱਛੇ ਜਖਮੀ ਮੈਨੂੰ ਕੀਤਾ ਵੇ ਸ਼ੀਸ਼ਾ ਵਜਾ ਕੱਚ ਦਾ, ਸ਼ਾਇਦ ਹੋਈ ਹੋਵੇ ਬਾਅਦ 'ਚ ਤੋੜ ਕੇ ਲੈ ਗਏ ਸੀ, ਆਉਂਦਿਆਂ ਦੀ ਹੋਈ ਹੈ, ਜਦੋਂ ਆਉਂਦੇ ਅੰਦਰ ਵੜੇ ਉਦੋਂ ਹੋਈ ਹੋਊਗੀ। ਹਾਂ ਇਹ 1:30-2 ਦੇ ਵਿੱਚ ਉਸ ਜਲਦੀ ਪਹੁੰਚ ਗਈ ਉਦੋਂ। ਹਾਂਜੀ ਇਸ ਮਾਮਲੇ ਸੰਬੰਧੀ SPD ਤਿਲਕ ਰਾਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਘਟਨਾ ਦੀ ਖਬਰ ਮਿਲਦਿਆਂ ਹੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਸੀ ਅਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਅੱਜ ਕਰੀਬ 12:15 ਇਸ ਪਿੰਡ ਦੇ ਵਿੱਚ ਐਕਸਿਸ ਬੈਂਕ ਦਾ ਬ੍ਰਾਂਚ ਹੈ, ਜਿੱਥੇ 3 ਨਕਾਬਪੋਸ਼ ਜਿਹੜੇ ਹੈ ਆਏ, ਉਹਨਾਂ ਨੇ ਬੈਂਕ ਦਾ ਸ਼ੀਸ਼ਾ ਤੋੜ ਕੇ ਅੰਦਰ ਇੰਟਰ ਹੋ ਗਏ, 3 ਦੋਵਾਂ ਦੇ ਕੋਲ ਹਥਿਆਰ ਸੀ, ਇੱਕੋ ਰਿਵਾਲਵਰ ਸੀ, ਇੱਕੋ ਦਰਨਾਲੀ ਬੰਦੂਕ ਸੀ। ਆ ਕੇ ਉਹਨਾਂ ਨੇ ਪਹਿਲਾਂ ਬੈਂਕ ਦਾ ਸ਼ੀਸ਼ਾ ਤੋੜਿਆ ਅਤੇ ਗਾਰਡ ਉੱਥੋਂ ਭੱਜ ਲਿਆ, ਜਿਹਦੇ ਕੋਈ ਵੈਪਨ ਨਹੀਂ ਸੀ, ਖਾਲੀ ਹੱਥ ਸੀਗਾ ਸਮਝੇ। ਆ ਕੇ 6 ਲੱਖ ਰੁਪਈਆ ਗਨ ਪੁਆਇੰਟ ਦੇ ਉੱਤੇ 6,04,000 ਰੁਪਏ ਲੁੱਟ ਕੇ ਲਏ। ਕੋਈ ਨਹੀਂ, ਅਸੀਂ ਉਹ ਫੁਟੇਜ ਵਗੈਰਾ ਵੇਖ ਰਹੇ ਹਾਂ, ਚੈੱਕ ਕਰ ਰਹੇ ਹਾਂ, ਠੀਕ ਹੈ ਤਾਂ ਫੜ ਲਾਂਗੇ ਜਲਦੀ ਕੋਈ ਗੱਲ ਨਹੀਂ। ਸਰ 2 ਲਗਾਤਾਰ 15 ਦਿਨਾਂ 'ਚ ਘਟਨਾ ਵਾਪਰ ਗਿਆ, ਬਾਕੀ ਤਾਂ ਅਸੀਂ ਘਟਨਾ ਸਾਰੀਆਂ ਸੋਲਵ ਕਰ ਚੁੱਕੇ ਹਾਂ, ਠੀਕ ਹੈ, ਆਇਆ ਨਹੀਂ ਇਹ ਵੀ ਹੋ ਜਾਏਗੀ। ਸਪੋਕਸਮੈਨ TV ਦੇ ਲਈ ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ ਦੀ ਰਿਪੋਰਟ।